बहुत रिस्पेक्ट करने बहुत हया करने दोबारा मेनू समझ दोबारा कर दोस्तों मैं थोड़ा भरा इजाज मलिक देख रहे ए एन टी वी एंड एंटरटेनमेंट लंघ रहे असं देखा कि कुछ लोग बैठे हुए कलाकार ने कलाकारों को मिलवाना साडा मकसद है आज अज तुम मिलवाना बड़े सुरीले बड़े जे कला के मास्टर लोग अज ऐसी आइटम तुम विखानी है कि तुम पता आ जाना ग्रुप ही है पूरा अस्सलाम वालेकुम जी की हाल है खैरियत है ठीक ठाक हो तबीयत से ठीक है अज असी लंघ रहे थे असी क्या कि साडा चैनल है तो असी लोगों मुलाकात कराते रही तो लंघ रहे थे असी वेख्या मैं क्या फिर एक गल तो फिर दूर तक जानी चाहिए भी इंज तो नहीं कि हूँ मतलब तुम बैठे हो तो ताकि कोई गल नहीं ताकि भी बड़ी गल बहुत मेहरबानी बहुत शुक्रिया तो अच्छी मुलाकात मैं चंद दोस्त ने उन्होंने कराना बड़े सुरीले बड़े मजेदार थोड़ी देर पहले तुम सुने भी होना कि उन्होंने शहनाई दिखाई शहनाई कहें कहते साढ़े हिसाब से शहनाई है लेकिन क्लारनेट भी कहें अच्छा की नाम थोड़ा शहजाद अहमद शहजाद साहब यह दसो किन्ने अरसे तुम काम कर रहे मैं जी बचपन तो कर बचपन की छिले चो कर रहे जो पैदा होया से ना साडे अपने दुकान से अच्छा जी बाकी सारे अच्छा सारे भरा अच्छा तुसी अस्सलाम वालेकुम की नाम तुहाडा मोहम्मद जायद कुरैशी जायद कुरैशी तुसी हुणे कुछ कह रहे हो की कह रहे हो खान साहब ने साडे दवेर वी को गल है कोई मैं देखो खान साहब मैं फड़ लिया ना मेरे कान दे कोल गया है जी उस्ताद ने साडे जी असि नहीं कुछ कह सकदे चंगे उस्ताद ने क्यों माशाल्लाह मेरा भराया जाओ जा टोला हो जा नाका मेरे भरा दा अच्छा माशाल्लाह बड़ी अच्छी गल है सुरीला काम करदा हां बिल्कुल सुरीला करदा और सुरीला ही काम करना जदा तुसी भी कोई चीज बजांदे हो हां जी अच्छा जी तुसी की परफॉर्म हौसला तुसी सिर्फ हौसला अच्छा मतलब होर कोई शायर नहीं बजाओ सिर्फ हौसला देते हो अच्छा तुम्हारा की नाम है मोहम्मद जाहिद हां जी तो तुसी भी जाहिद ते भी जाहिद चाचा साडा ते ओ अगे पूछन दी लोड़ नहीं ओ भी जाहिद हां नहीं ए मेरा साला लगदा ऐसा खोपरे वर्गा मुया अच्छा ते तुम्हारा की नाम है माशाल्लाह मेरा नाम मोहम्मद अकमल है जी अच्छा अकमल है तुसी की परफॉर्म कर जनाब बीन बजाना है अच्छा जी ड्रम थोड़ा बहुत बजा देता अपना मतलब बीन केड़ी सांप वाली बीन जी सांप वाली वो बजांदे हां जी जी ते जो नाक कोबरा काला निकलता है ये वो तो मैंने दावा हो रहा है कि तुसी काफी सारे नाक काले नहीं तो बीन जनाब ये साडे नाक साहब ने जिस टाइम बीन बजाना उदों निकलता है जी हां जी जरा पट्टी साहब नु ਇਹ ਸਾਡੇ ਨਾਗ ਸਾਹਿਬ ਨੇ ਮਾਸ਼ਾਅੱਲਾ ਜਦੋਂ ਬੀਨ ਵਜਾਣਾ ਨਿਕਲਦਾ ਹੈ ਤੇ ਮਾਸ਼ਾਅੱਲਾ ਸਾਡਾ ਉਹਨੂੰ ਪਾਂਜਾ ਵੀ ਲੱਗਦਾ ਹੈ ਅੱਛਾ ਜੀ ਪੁੱਤਰ ਹੈ ਬੱਚਾ ਹੈ ਸ਼ਗੀਰਦਾ ਆਪਣਾ ਚੰਗਾ ਪਾਂਜਾ ਲੱਗਦਾ ਵੀ ਤੁਸੀਂ ਉਹਨੂੰ ਨਾਗ ਵੀ ਕਰੀ ਜਾ ਰਹੇ ਹੋ ਤੇ ਨਹੀਂ ਉਹ ਜਦੋਂ ਬੀਨ ਵਜਾਈ ਦੀ ਉਦੋਂ ਨਿਕਲੀਦਾ ਨਾ ਤੁਸੀਂ ਕਹਿ ਰਹੇ ਵੀ ਸਾਰੇ ਇਕੱਠੇ ਹੋਏ ਨਾਗ ਅੱਛਾ ਮਾਸ਼ਾਅੱਲਾ ਤੁਸੀਂ ਮਤਲਬ ਇਸ ਬੈਂਡ ਦੇ ਨਾਲ ਨਹੀਂ ਵੈਸੇ ਦੋਸਤ ਹੈਗੇ ਹਾਂਜੀ ਵੈਸੇ ਦੋਸਤ ਵੀ ਹੈ ਬੈਂਡ ਦੇ ਨਾਲ ਵੀ ਹੈ ਬੈਂਡ ਫੀਲਡ ਵੀ ਹੈ ਸਾਡੀ ਸਾਰਾ ਬੈਂਡ ਗਰੁੱਪ ਹੀ ਖੜਾ ਇਸ ਟਾਈਮ ਅੱਛਾ ਜੀ ਸਾਰਾ ਮਾਸ਼ਾਅੱਲਾ ਹਾਂਜੀ ਮਾਸ਼ਾਅੱਲਾ ਤੇ ਬੀਨ ਵਿੱਚ ਤੇ ਇਹਦੇ ਵਿੱਚ ਕਲਾਂਟ ਦੇ ਵਿੱਚ ਤੇ ਇਹਦੇ ਕੀ ਫਰਕ ਹੈ ਫਰਕ ਸਿਰਫ ਇਹਨਾਂ ਹੈ ਕਿ ਜੀ ਉਹਦੇ 14 ਕਰਨੇ ਤੇ ਸਾਡੇ 7 ਕਰਨੇ अच्छा जी हाँ जी
ਫਰਕ ਸਿਰਫ ਇਹਨਾਂ ਕਿ ਉਹਦੀ ਜ਼ਰਾ ਆਵਾਜ਼ ਗੂੰਜਦੀ ਆਵਾਜ਼ ਤੇਜ਼ ਹੈ ਅੱਛਾ ਜੀ ਸੁਰੀਲੀ ਆਵਾਜ਼ ਹੈ ਉਹਦੀ ਵੀ ਸੁਰੀਲੀ ਆਵਾਜ਼ ਅੱਛਾ ਮੈਂ ਬਲਕਿ ਅੱਛਾ ਹੋ ਗਿਆ ਕਿ ਨਾਂ ਦੱਸਿਆ ਸੀ ਅਕਮਲ ਜੀ ਅਕਮਲ ਮੈਂ ਸੁਣਿਆ ਸੀ ਕਿ ਵੀ ਸੱਪ ਦੇ ਤੇ ਕੰਨ ਹੀ ਨਹੀਂ ਹੁੰਦੇ ਤੇ ਐਵੇਂ ਹੀ ਚੱਕਰ ਦੇ ਤੇਰੇ ਦੇ ਬੀਨ ਵਜਾ ਕੇ ਨਹੀਂ ਇਹ ਪਤਾ ਨਹੀਂ ਬਾਹਰ ਸੱਪ ਦੇ ਕੰਨ ਉਦੋਂ ਹੀ ਹੁੰਦੇ ਨੇ ਜਦੋਂ ਵੱਜਦੀ ਤੇ ਬਾਹਰ ਨਿਕਲ ਹੀ ਆਉਂਦਾ ਅੱਛਾ ਜੀ ਹਾਂਜੀ ਭਾਈ ਜੀ ਇਹ ਕੀ काबले तरान ने मामे ने मेरे जो मर्जी कह सकते मैं कह रहे सप ही ने बीज सप उड़ के नाम अली हैदर ਕੀ ਨਾ ਅਲੀ ਹੈਦਰ ਅਲੀ ਹੈਦਰ ਤੇ ਤੁਸੀਂ ਕੀ ਕਰਦੇ ਹੋ ਵੈਲਡਿੰਗ ਦਾ ਕੰਮ ਤੇ ਇੱਥੇ ਕੀ ਕਰਨਾ ਹੈ ਬਸ ਵੈਸੇ ਅਸੀਂ ਸ਼ੁਗਲ ਮੇਲਾ ਕਰਨਾ ਹੈ ਤੇ ਇੱਥੇ ਤੁਹਾਨੂੰ ਪਤਾ ਉਹ ਬੰਦਾ ਬੈਠਦਾ ਜਿਹਨੇ ਜੋਗਤ ਵੀ ਕਰਨੀ ਹੋਵੇ ਬਸ ਆ ਜੀ ਸ਼ੁਗਲ ਮੇਲੇ ਦਾ ਨਾਲ ਹੀ ਨਹੀਂ ਹਾਂਜੀ ਨਾਲ ਹੀ ਹੈ ਬਿਲਕੁਲ ਸਹੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਜੀ ਗੁਲਾਮ ਤਨਵੀਰ ਗੁਲਾਮ ਤਨਵੀਰ ਤੇ ਤੁਸੀਂ ਵੀ ਐਸੇ ਕੰਮ ਸ਼ੁਰੂ ਹਾਂਜੀ ਅੱਛਾ ਜੀ ਮਾਸ਼ਾ ਅੱਲਾ ਕੀ ਤੁਸੀਂ ਕੀ ਵਜਾਉਂਦੇ ਹੋ ਅਸੀਂ ਜਨਾਬ ਹੋਰ ਮਾੜਾ ਚੰਗਾ ਢੋਲ ਵਜਾਈਦਾ ਮਾੜੀ ਚੰਗੀ ਬੀਨ ਵਜਾਈਦੀ ਹੈ ਵਕਤ ਪਾਸ ਕਰਨ ਵਾਲੇ ਨਹੀਂ ਉਹ ਹੀ ਨਾ ਮੈਂ ਕਿਹਾ ਪੁੱਛ ਲਵਾਂ ਨਾ ਪਤਾ ਲੱਗੇ ਮੁੜ ਕੇ ਨਹੀਂ ਮਾੜਾ ਚੰਗਾ ਹੈ ਬੈਂਡ ਫੀਲਡ ਜੀ ਬੈਂਡ ਜੀ ਪਰ ਬੀਨ ਵਜਾਈਦੀ ਹੈ ਅੱਛਾ ਜਿਹੜੀ ਹੈ ਭਾਈ ਹੋਰੀ ਵਜਾਉਂਦੇ ਨੇ ਅੱਛਾ ਮਾਸ਼ਾ ਅੱਲਾ ਇਹਨਾਂ ਦੇ ਸ਼ਰਗਰਦ ਜਿਹੜੀ ਸੱਪਾਂ ਵਾਲੀ ਬੀਨ ਹਾਂਜੀ ਸੱਪਾਂ ਵਾਲੀ ਬੀਨ ਅੱਛਾ ਇਹ ਉਸਤਾਦ ਨੇ ਮੇਰੇ ਅੱਛਾ ਇਹ ਉਸਤਾਦ ਹਾਂਜੀ ਤੇ ਤੁਹਾਡਾ ਕੀ ਨਾਮ ਹੈ ਅਸ਼ਰਫ ਅਲੀ ਅਸ਼ਰਫ ਅਲੀ ਤੇ ਤੁਹਾਡਾ ਕੀ ਸ਼ੁਗਲ ਹੈ ਜੀ ਮੈਂ ਬੈਂਡ ਵਗੈਰਾ ਵਜਾਉਣਾ ਤੇ ਨਾਲ ਕਾਰ ਵੀ ਚਲਾਉਣਾ ਦੋ ਕੰਮ ਨੇ ਇਹ ਕਿਹੜਾ ਕੰਮ ਹੈ ਵੀ ਬੈਂਡ ਵੀ ਵਜਾਉਂਦੇ ਨਾਲ ਕਾਰ ਵੀ ਚਲਾਉਂਦੇ ਬੈਂਡ ਵਾਲੀ ਸਾਈਡ ਤੇ ਬੈਂਡ ਵਜਾ ਦੀ ਜਦੋਂ ਕਾਰ ਵਾਲੀ ਸਾਈਡ ਮਤਲਬ ਇੱਕ ਸੋਰ ਤੁਸੀਂ ਇੱਥੇ ਗਿਆ ਦੂਸਰਾ ਤੁਸੀਂ ਖਾਨੇ ਵੱਲ ਜਾ ਕੇ ਖਾਨੇ ਵੱਲ ਜਾ ਕੇ ਗੱਡੀ ਦੇ ਉੱਤੇ ਹੀ ਲੈ ਕੇ ਮਾਸ਼ਾ ਅੱਲਾ ਤੇ ਇਹ ਦੱਸੋ ਤੁਸੀਂ ਕਿ ਸਾਰਾ ਜਿਹੜਾ ਤੁਹਾਡਾ ਹੀ ਬੈਂਡ ਹੈ ਤੇ ਤੁਸੀਂ ਇਕੱਠੇ ਹੀ ਹੋ ਜਾਂ ਮੁਖਤਲਿਫ ਬੈਂਡ ਆ ਅਸੀਂ ਸਾਰੇ ਇਕੱਠੇ ਆ ਅੱਛਾ ਚਲੋ ਫਿਰ ਕੋਈ ਅੱਛੀ ਜੀ ਜੁਗਤ ਕਰੋ ਮੈਨੂੰ ਕਰ ਦੇ ਜਰੂਰ ਮਰਜ਼ੀ ਸਾਧ ਰਿਕਰਨਗੇ ਮੈਂ ਕਰੋ ਤੁਸੀਂ ਮੋਟਰਸਾਈਕਲ ਤੇ ਨਹੀਂ ਹੈਗੇ ਇਹ ਹੈਲਮਟ ਤਾਂ ਕੇ ਪਿੱਛੇ ਰੱਖ ਦੇ ਤੇ ਆਵਾਜ਼ ਸਾਫ ਆ ਜਾਏਗੀ ਮੇਰੀ ਤੇ ਇਹ ਦੁਆ ਹੈ ਵੀ ਅੱਲਾ ਤੁਹਾਨੂੰ ਪੱਕੇ ਕਰੇ ਹੈਲਮਟ ਪਾਇਆ ਕਰੇ ਪਾਰ ਕੇ ਸਾਈਡ ਮੈਂ ਦੱਸ ਰਿਹਾ ਮੇਰੀ ਤੇ ਦੁਆ ਆਵਾਜ਼ ਕਲੀਅਰ ਹੋ ਜਾਏਗੀ ਮੇਰੀ ਦੁਆ ਹੈ ਅੱਲਾ ਤੁਹਾਨੂੰ ਪੱਕੇ ਕਰੇ ਮਜ਼ੀਦ ਅੱਛਾ ਤੇ ਮਾਸ਼ਾਅੱਲਾ ਤੁਸੀਂ ਬਹੁਤ ਖੂਬਸੂਰਤ ਗੱਲ ਕੀਤੀ ਹੈ ਦਿਲ ਕਰਦਾ ਜੱਫੀ ਪਾ ਲਾ ਤੁਹਾਨੂੰ ਬਹੁਤ ਅੱਛੀ ਗੱਲ ਹੈ ਤੁਸੀਂ ਲੇਕਿਨ ਬੋ ਆਣੀ ਹੈ ਤਾਂ ਜੋ ਜੱਫੀ ਨਾ ਪਾਣਾ ਤੁਸੀਂ ਅੱਛਾ ਹਾਂਜੀ ਅਸੀਂ ਇਹਨਾਂ ਨੂੰ ਕੁੜੀ ਦਿੱਤੀ ਹੋਈ ਹੈ ਸਮਝਨੇ ਅਸੀਂ ਜਲਦੀ ਜਲਦੀ ਆਪ ਨੇ ਇਹਨੂੰ ਜੱਫੀ ਪਾਣੇ ਨੂੰ ਜ਼ਰਾ ਪਰੇ ਰੱਖਿਆ ਅੱਛਾ ਤੇ ਤੇਰਾ ਕੀ ਸ਼ੁਗਲ ਵੈਲਡਿੰਗ ਦਾ ਜੀ ਭਾਈ ਤੇ ਤੂੰ ਮਤਲਬ ਵੈਲਡਿੰਗ ਤੋਂ ਇੱਧਰ ਕਿੱਧਰ ਆ ਗਿਆ ਬਾਜੀ ਢੋਲ ਢੋਲ ਵੀ ਵਜਾਣਾ ਮੈਂ ਵਜਾ ਲੈਣਾ ਹਾਂਜੀ ਸੱਚੀ ਮੁੱਚੀ ਹਾਂਜੀ ਤੇ ਛੋਟਾ ਭਰਾ ਚਾਚੇ ਦਾ ਮੁੰਡਾ ਅੱਛਾ ਜੀ ਬੈਂਡ ਫੀਲਡ ਚ ਕੰਮ ਕਰਦਾ ਉਹਵੇਂ ਪਾਰਟ ਟਾਈਮ ਇੱਕ ਕੰਮ ਸਿੱਖ ਰਿਹਾ ਵੈਲਡਿੰਗ ਦਾ ਅੱਛਾ ਜੀ ਤੇ ਚਲੋ ਵੀ ਅਗਰ ਇਹ ਨਹੀਂ ਹੈ ਕਿਉਂਕਿ 3 ਮਹੀਨੇ 4 ਮਹੀਨੇ ਦਾ ਕੰਮ ਹੈ ਬੈਂਡ ਦਾ ਉਸ ਤੋਂ ਬਾਅਦ ਇਹ ਕਿ ਚਲੋ ਵੀ ਆਪਣਾ ਵੈਲਡਿੰਗ ਦਾ ਕੰਮ ਕਰਦਾ ਰਹੇਗਾ ਇਸ ਲਈ ਵੈਲਡਿੰਗ ਦਾ ਕੰਮ ਸਿੱਖ ਰਿਹਾ ਉਹਵੇਂ ਬੈਂਡ ਫੀਲਡ ਚ ਹੁੰਦਾ ਅੱਛਾ ਜੀ ਨਾਲ ਵੀ ਰੱਖਿਆ ਹੋਇਆ ਵੈਲਡਿੰਗ ਵਾਲੇ ਮੁੰਡੇ ਕੋ ਢੋਲ ਟੁੱਟ ਜਾਂਦਾ ਕਿਸੇ ਤਰੇੜ ਥਰੂ ਆ ਜਾਂਦੀ ਹੈ ਬੰਦਾ ਟੰਗ ਦਾ ਟੁੰਗਾ ਨੂੰ ਆ ਲੈਂਦਾ ਸਹੀ ਹੈ ਗੱਲ ਇਸ ਲਈ ਵੀ ਕਿਸੇ ਵੇਲੇ ਵੀ ਜ਼ਰੂਰਤ ਪੈ ਆਈ ਵੀ ਜ਼ਰੂਰਤ ਪੈ ਜਿਵੇਂ ਗੱਡੀ ਵਾਲੇ ਨੇ ਮਕੈਨਿਕ ਰੱਖਿਆ ਟੁੱਟ ਜਾਂਦਾ ਬਾਜੇ ਨੂੰ ਟੰਗਾ ਟੁੰਗਾ ਲਵਾ ਲੈਣਾ ਹਾਂਜੀ ਉਹੀ ਨਾ ਵੀ ਜਿਵੇਂ ਗੱਡੀ ਵਾਲੇ ਨੇ ਮਕੈਨਿਕ ਰੱਖਿਆ ਹੁੰਦਾ ਸੀ ਟੋਲ ਲੈਣਾ ਨਹੀਂ ਤੇ ਮਕੈਨਿਕ ਰੱਖਿਆ ਵੀ ਚਲੋ ਅਸੀਂ ਟੋਲ ਵਾਲਿਆਂ ਨੇ ਰੱਖਿਆ ਜੀ ਮਕੈਨਿਕ ਇਹ ਵੇਚ ਵਾਲਾ ਦਰਜ਼ੀ ਹੈ ਜੀ ਨਾਲ ਜਦੋਂ ਮਸ਼ਕ ਵੀ ਵਰਦੀ ਇਹ ਵੇਚ ਵਾਲਾ ਦਰਜ਼ੀ ਹੈ ਜਿੱਥੇ ਵਰਦੀ ਪਾੜ ਜੇ ਜਾਂ ਮਸ਼ਕ ਪਾੜ ਜੇ ਤੇ ਉਹਨੂੰ ਟਾਂਕੇ ਲਾਉਂਦਾ ਅੱਛਾ ਤੁਸੀਂ ਮਤਲਬ ਹਰ ਪਾਰਟੀ ਹੋਈ ਚੀਜ਼ ਤੁਸੀਂ ਸੀ ਹਾਂਜੀ ਅਸੀਂ ਸੀ ਲੈਣਾ ਜੀ ਮਤਲਬ ਕਿਉਂ ਪਾੜ ਦੇ ਉਹਦਾ ਮਾਹੌਲ ਕੁਝ ਵੀ ਪਾੜ ਦੇ ਆਵਾਜ਼ ਬੰਦ ਨਾ ਬੰਦਾ ਵੀ ਸਹੀ ਲੈਣਾ ਪੌੜੀਆਂ ਲੱਤ ਦੇ ਬੜਾ ਮਾਹੌਲ ਪੌੜੀ ਉੱਤਰ ਦੇ ਕੇ ਵਰਦੀ ਫਟ ਗਈ ਕੋਈ ਪੈਂਟ ਫਟ ਗਈ ਹੋਰ ਕੋਈ ਵਿਸ਼ਾ ਫਟ ਜੇ ਤੇ ਚਲੋ ਹੈਗਾ ਉੱਤੇ ਛੀਣੀ ਪੈ ਜਾਂਦੀ ਹੈ ਸਹੀ ਲੈਣਾ ਫਿਰ ਔਰ ਗੱਲ ਸੁਣ ਬਈ ਜੀ ਤੂੰ ਇੱਥੇ ਮਤਲਬ ਚੁੱਪ ਕਰਕੇ ਬੈਠਾ ਹੈ ਤੈਨੂੰ ਕੋਈ ਗੱਲ ਨਹੀਂ ਆਉਂਦੀ ਨਹੀਂ ਉਹ ਬਾਈ ਮੇਰੇ ਤੇ ਬਾਤ ਮਾਰੇਗੀ ਨਾ ਹੈ ਬਾਈ ਮੇਰੇ ਤੋਂ ਬਿਨਾਂ ਸ਼ੁਰੂ ਤੂੰ ਸਿਰਫ ਕੁਰਬਾਨੀ ਦੇਣ ਲਈ ਆਇਆ ਸਾਜੀ ਕੋਈ ਅੱਛੀ ਜੀ ਚੀਜ਼ ਸਾਨੂੰ ਐਸੀ ਸੁਣਾਓ ਜਿੰਦੇ ਚਾਹੇ ਜ਼ਰਾ ਮਹਿਫਲ ਹੋਰ ਗਰਮ ਹੋ ਜਾਏ ਕੋਈ ਬਿਹਤਰੀਨ ਜੀ ਚੀਜ਼ ਇਹਨਾਂ ਦੀ ਛੇਤੀ ਕੋਈ ਨਹੀਂ ਸੁਣਦਾ ਤੁਸੀਂ ਕਿੱਥੋਂ ਸੁਣ ਰਹੇ ਹੋ ਹੈ ਜੀ ਮੈਂ ਕਿਹਾ ਇਹਨਾਂ ਦੀ ਛੇਤੀ ਕੋਈ ਨਹੀਂ ਸੁਣਦਾ ਤੁਸੀਂ ਕਿੱਥੋਂ ਸੁਣ ਰਹੇ ਹੋ ਚਲੋ ਸੁਣ ਲਓ ਗੱਲ ਬਹੁਤ ਅੱਛੀ ਹੈ ਉਸਤਾਦ ਜੀ ਸਾਹਿਬ ਦਾ ਗੀਤ ਅੱਛਾ ਜੀ ਇਹਨਾਂ ਦੀ ਕਰਜ਼ ਨਹੀਂ ਕੋਈ ਸੁਣਦਾ ਤੁਸੀਂ ਸੁਣ ਲਓ
बात है, बड़ा मजा आया। अच्छा दसो जिस वे बंदा बजा रहा होंगे तो रूहदारी आप भी स्वाद आ रहा हों अगलिया सिर्फ मैं हमने वेख रहा तू तो इंज बैठा जब फसलों पानी दे के बैठा ड्यूटी का टाइम तुटी तो फसल खा लिया नहीं तो तुम भी पानी ला देंगे दे। बहुत अच्छी गल है ये देखो तुम कट्ठी करके ना फसल तो जब अग लाई होंगी ना फसल तो देखो ना कैसा बेहतरीन माशाल्लाह थोड़ी बहुत फसल है इतने तो खाना खराब हो फसल का नहीं नहीं गल तो बिल्कुल ठीक है लेकिन ताकि फसल से भी ना असल सुंडी पै गई तो कितने कितने हैगी असल च ना साड़ दी उत्तों फसल जी है ना जब जब सैलाब आ जाता तो फसल सत्यानाश हो जाता फसल का साडा माशाल्लाह मैं तो कहना गल लम्मी झटकड़ी आराम कर लो मजेदार काम है तो भरा ने असं तुम शुगर लाने वास्ते उन्होंने शुगर लाया है ये रौनक हैगी रौनक मेला है ये सजदा रहना चाहिए चलता रहना चाहिए हासा खेड है ये भी वीर है साडा तो तू फिर हले इतें बैठा जिमें पाया तो मैं बैठा ऐसा बनया कि जुगता पैनी चाहिए चारों तरफ यकीन करो ये बिल्कुल यदि हालत ही आके फसया जो बस फसा तो इन्होंने ही उठ के परे हो जाए बड़ा फंक्शन है तैयार तुर हो गया प्रोग्राम ही चेज है दो मिनट आओ तुसी नाजरीन रौनक मेला तो ये तो सजना चाहिए अजक जिनी क महंगाई तो जिन्हें रौले पे हुए हैं यही बचता है इमरान खान ने जिन्ना आवाम परेशान किया असं लोग साथ ही है हाँ और आवाम तो परेशान है बड़ी दूरों कह आयो एक होर करैक्टर बड़ा अच्छा सारे की फरमाइश थे दूर खलोते सन उन्होंने सारे ने बुलाया कि होने चाहिए ने खान साहब हैदर अली ते इन्हां नाल भी आपां मिलने खान साहब की हाल है अल्हम्दुलिल्लाह जी तबीयत से ठीक है अल्लाह पाक दा सान है की नाम तुहाडा जी गुलाम है गुलाम है तेरा ते ए सारे बड़े मैं देखिया तुसी तानू जिवें ही इन्होंने देखिया ना ते रौनक जी आ गई सारे दे चेहरे ते ए सारे प्यार करदे ने भरा ने छोटे अपने अच्छा जी और अच्छे लोग ने अच्छे लोग जड़े हो जे मस्कीन आदमी नाल प्यार करदे नहीं नहीं तुसी मस्कीन नहीं उन्होंने बड़ी साडे साडे वास्ते काबिल एहतराम ने ठीक है जी बहुत इन्हां दी रिस्पेक्ट करने बहुत हया करने अच्छे तरीके नाल बड़ा बेमराद बच्चा है वैसे कदी कदी कर लैंदा या ओदा आलू बुखारे अक्सर तुसी खादी भी होनी शायद तुहानू पता होना चकवाल दी रेवड़ी मशहूर हां जी हां जी मैं उंदे वर्गा सेरा गौर नाल देखो जरा माशाल्लाह तिला वाली रेवड़ी हुंदी है तिल भी लगे होए है उस्ताद जी मैं जो तुहानू उत्थे वेख्या सी ना ते मैं सारयां नू वेख्या ओह बड़े खुश होए ते मैनू लगा भी इन्होंने आके ते तबाही मचा देनी नहीं नहीं तबाही ते तुसी तुसी बख्शना नहीं किसे नू नहीं हुणे मैं तबाही तो निकल के देखो ना उहने कैसी उस्ताद जी
ਬੜੀ ਖੁਸ਼ੀ ਦੀ ਗੱਲ ਹੈ ਕਿ ਜਿਸ ਵੇਲੇ ਕੋਈ ਪਿਆਰ ਵਾਲਾ ਜੀ ਆਵੇ ਨਾ ਤੇ ਜੇ ਸਾਰੇ ਹੀ ਪੈ ਜਾਣ ਤਾਂ ਮਤਲਬ ਹੀ ਹੁੰਦਾ ਕਿ ਉਹਦੇ ਨਾਲ ਪਿਆਰ ਬੜਾ ਕਰਦੇ ਨੇ ਚਾਹੁੰਦੇ ਨੇ ਇਹ ਹੋਰ ਅੱਛੀ ਗੱਲ ਕਰ ਹਾਂਜੀ ਉਸਤਾਦ ਕੀ ਕਹਿ ਰਹੇ ਸੋ ਕਰ ਕੋਈ ਚੁਗਤਬਾਜੀ ਇੱਕ ਦੂਸਰੇ ਦਾ ਚੇਤਾ ਕਰ ਕੈਸੇ ਪਾਪੜ ਵਰਗੇ ਕੰਨ ਨੇ ਤੇਰੇ ਮਸ਼ਹੂਰ ਬੰਦੇ ਹੈਗੇ ਜੀ ਖਾਨ ਸਾਹਿਬ ਆਦਮੀ ਹੈਗੇ ਬਾਕੀ ਇਸ ਟਾਈਮ ਇਹਨਾਂ ਨੂੰ ਕੋਈ ਮੂੰਹ ਨੀ ਲਾ ਰਹੇ ਕਿਉਂ ਵੱਖਰੇ ਜ਼ਿਆਦਾ ਹੋ ਗਏ ਕੰਮ ਡਾਊਨ ਹੁੰਦਾ ਜਾ ਰਿਹਾ ਸਾਰੀ ਮਾਲਿਸ਼ ਆਪਣੀ ਕਰੀ ਜਾ ਰਹੇ ਆਪਣੀ ਕਰ ਕਰਕੇ ਜੈਤੂਨ ਦਾ ਤੇਲ ਲਾਈ ਜਾਂਦਾ ਰੌਣਕ ਮੇਲਾ ਬਹੁਤ ਵੱਧ ਗਿਆ ਅਸਲ ਦੇ ਵਿੱਚ ਐਸੇ ਐਸੇ ਲੂਰੇ ਆਏ ਨੇ ਇੱਥੇ ਕਿ ਸੰਭਾਲੇ ਨਹੀਂ ਜਾ ਰਹੇ ਰੌਲਾ ਤਾਂ ਬਹੁਤ ਸਾਰਾ ਅਤੇ ਬੜੇ ਬੜੇ ਨੈਸ਼ ਕਿਸਮ ਦੀਆਂ ਆਈਟਮਾਂ ਵੀ ਸਨ ਇੱਥੇ ਲੇਕਿਨ ਬੜੇ ਔਖੇ ਉਹਨਾਂ ਨੂੰ ਕਾਬੂ ਕੀਤਾ ਅਤੇ ਗੱਲ ਇਹ ਵੇ ਕਿ ਅਸੀਂ ਪ੍ਰੋਗਰਾਮ ਨੂੰ ਇੱਥੇ ਵਾਇੰਡ ਅਪ ਕਰਾਂਗੇ ਕਿਸੇ ਦਿਨ ਹੋਰ ਲੈ ਕੇ ਆਵਾਂਗੇ ਹੋਰ ਆਵਾਂਗੇ ਇੱਥੇ ਬਹਿ ਕੇ ਫਿਰ ਪ੍ਰੋਗਰਾਮ ਕਰਾਂਗੇ ਅੱਜ ਇਹਨਾਂ ਕੋਲੋਂ ਇੱਕ ਆਖਰੀ ਫਰਮਾਇਸ਼ੀ ਆਈਟਮ ਸੁਣ ਲਈਏ ਉਹ ਅੱਛੀ ਜੀ ਸੁਰੀਲੀ ਜੀ ਬਾਕੀ ਸਾਰਿਆਂ ਦਾ ਬੜਾ ਮਜ਼ਾ ਆਇਆ ਸਾਰੇ ਬੜੇ ਬਿਹਤਰੀਨ ਨੇ ਬਾਅਦ ਦਫਾ ਹੁੰਦਾ ਕਿ ਇੱਕਦਮ ਰੌਲਾ ਪੈ ਜਾਣਾ ਅਤੇ ਆਮਦ ਬੰਦੇ ਦੀ ਮਰ ਜਾਂਦੀ ਅਤੇ ਠੀਕ ਹੈ ਜੀ ਅਤੇ ਮੈਂ ਤੁਹਾਨੂੰ ਇਹਨਾਂ ਨੂੰ ਉਸਤਾਦ ਜੀ ਕੋਈ ਅੱਛੀ ਜਿਹੀ ਚੀਜ਼ ਸਾਨੂੰ ਐਸੀ ਬਿਹਤਰੀਨ ਜੀ ਸੁਣਾਓ ਬਲਕਿ ਮੈਂ ਤੁਹਾਨੂੰ ਇੱਕ ਫਰਮਾਇਸ਼ ਕਰਾਂ ਅਗਰ ਤੁਹਾਡੀ ਇਜਾਜ਼ਤ ਹੋਵੇ ਕਿ ਮੈਂ ਤੁਹਾਨੂੰ ਸੁਣਾਉਣਾ ਅੱਛਾ ਜੀ ਮੈਡਮ ਦੀ ਗਾਣਾ ਨਹੀਂ ਹੈਗਾ ਡੋਲਣਾ ਜ਼ਰਾ ਮੁਖੜੇ ਦੀ ਚਾਬੀ ਉਹਨਾਂ ਕਰ ਸੁਣਾਓ ਤੁਹਾਡੀ ਫਰਮਾਇਸ਼ ਦੀ ਤੁਹਾਨੂੰ ਸਵਾਦ ਆ ਕਿਆ ਬਾਤ ਚਲੋ ਇਹਦੇ ਚੋਂ ਖਾਮੋਸ਼ ਜੀ ਕਿਆ ਬਾਤ ਹੈ ਜਿੰਦੇ ਰਹੋ ਵੱਸਦੇ ਰਹੋ ਬਹੁਤ ਮਜ਼ਾ ਆਇਆ ਬਹੁਤ ਸੁਰੀਲੇ ਹੋ ਤੁਸੀਂ ਸਾਨੂੰ ਬੜੀ ਖੁਸ਼ੀ ਹੋਈ ਤੁਹਾਡੇ ਨਾਲ ਨਾਜ਼ਰੀਨ ਅੱਲਾ ਦੇ ਵਾਲੇ ਸਾਡੇ ਚੈਨਲ ਨੂੰ ਜ਼ਿਆਦਾ ਜ਼ਿਆਦਾ ਸਬਸਕ੍ਰਾਈਬ ਕਰ ਦੇਣਾ ਸਾਰੇ ਭਰਾਵਾਂ ਦਾ ਬੜਾ ਮਜ਼ਾ ਆਇਆ ਸਾਰੇ ਭਰਾਵਾਂ ਦੀ ਬੜੀ ਬੜੀ ਮਿਹਰਬਾਨੀ ਬਹੁਤ ਸ਼ੁਕਰੀਆ ਸੀ ਇਨਸ਼ਾਅੱਲਾ ਫਿਰ ਕਿਸੇ ਦਿਨ ਆਵਾਂਗੇ ਪ੍ਰੋਗਰਾਮ ਹੋਰ ਅੱਛੇ ਤਰੀਕੇ ਨਾਲ ਕਰਾਂਗੇ ਅਚਾਨਕ ਆ ਗਏ ਪਤਾ ਨਹੀਂ ਚੱਲਿਆ ਹੱਸਦੇ ਰਹੋ ਵੱਸਦੇ ਰਹੋ ਖੁਸ਼ ਰਹੋ ਖੁਸ਼ ਰਹਿਣ ਦਿਓ ਇਜਾਜ਼ ਮਲਿਕ ਨੂੰ ਇਜਾਜ਼ਤ ਦਿਓ ਅੱਲਾ ਦੇ ਵਾਲੇ